15 ਅਗਸਤ ਸੁਤੰਤਰਤਾ ਦਿਵਸ ਆਉਣ ਦੇ ਚੱਲਦੇ ਹੋਏ ਹੁਸ਼ਿਆਰਪੁਰ ਵਿਖੇ DIG ਜਲੰਧਰ ਰੇਂਜ ਅਤੇ ਹੋਰ ਪੁਲਿਸ ਦੇ ਵੱਡੇ ਅਧਿਕਾਰੀਆਂ ਵੱਲੋਂ ਹੁਸ਼ਿਆਰਪੁਰ ਵਿਖੇ ਫਲੈਗ ਮਾਰਚ ਕੱਢਿਆ ਗਿਆ। ਇਸ ਦੇ ਚੱਲਦੇ ਹੋਏ DIG ਜਲੰਧਰ ਰੇਂਜ ਵੱਲੋਂ ਕੀਤੀ ਗਈ ਹੁਸ਼ਿਆਰਪੁਰ ਵਾਸੀਆਂ ਨੂੰ ਅਪੀਲ। 15 ਅਗਸਤ ਤੋਂ ਲੈ ਕੇ ਅਸੀਂ ਸਿਕਿਉਰਿਟੀ ਦੇ ਜਿਹੜੇ ਹੈਗੇ ਪੁਖਤਾ ਇੰਤਜ਼ਾਮ ਕੀਤੇ ਆ। ਹੁਸ਼ਿਆਰਪੁਰ ਦੇ ਵਿੱਚ ਫਲੈਗ ਮਾਰਚ ਰੱਖਿਆ ਹੋਇਆ, ਵੈਸੇ ਰੇਂਜ ਦੇ ਵਿੱਚ ਜਲੰਧਰ ਰੂਰਲ ਦੇ ਵਿੱਚ ਕਪੂਰਥਲੇ ਦੇ ਵਿੱਚ ਸਾਰੇ ਫਲੈਗ ਮਾਰਚ ਚੱਲ ਰਹੇ ਹਨ ਔਰ ਇੱਥੇ ਅੱਜ ਇਹਨਾਂ ਦੇ ਸਬ ਡਿਵੀਜ਼ਨਲ ਲੈਵਲ 'ਤੇ ਵੀ ਫਲੈਗ ਮਾਰਚ ਚੱਲ ਰਹੇ ਹਨ। ਤਕਰੀਬਨ 15 ਅਗਸਤ ਤੋਂ ਲੈ ਕੇ 1000 ਦੇ ਕਰੀਬ ਜਿਹੜਾ ਮੁਲਾਜ਼ਮ ਹੈਗਾ ਉਹ ਫੋਰਸ ਉਹ ਮੋਬਿਲਾਈਜ਼ ਕੀਤੀ ਹੈ। ਇਸ ਤੋਂ ਇਲਾਵਾ 15 GOs ਏਰੀਆ ਨੂੰ ਡੋਮੀਨੇਟ ਕਰਨਗੇ ਔਰ ਰਾਤ ਦੀ ਸਾਡੀ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਚੱਲ ਰਹੀ ਹੈ ਜਿਹਦੇ ਵਿੱਚ ਰੋਜ਼ 2 GOs ਬਾਹਰ ਨਿਕਲਦੇ ਹੈ, 200 ਦੇ ਕਰੀਬ ਮੁਲਾਜ਼ਮ ਹੁੰਦਾ ਔਰ ਰੇਂਜ ਆਫਿਸ ਤੋਂ ਵੀ ਇੱਕ ਜਿਹੜਾ ਹੈਗਾ GO ਡਿਪਿਊਟ ਹੁੰਦਾ ਹੈਗਾ। 15 ਅਗਸਤ ਨੂੰ ਲੈ ਕੇ ਜਿਵੇਂ ਮੈਂ ਦੱਸਿਆ 1000 ਦੇ ਕਰੀਬ ਮੁਲਾਜ਼ਮ ਤੈਨਾਤ ਹੈਗਾ ਔਰ ਅਸੀਂ ਏਰੀਏ ਨੂੰ ਡੋਮੀਨੇਟ ਕਰਕੇ ਰੱਖਿਆ ਹੋਇਆ ਔਰ ਇਹ ਅਗਲੇ 3 ਦਿਨ ਤੱਕ ਜਦ ਤੱਕ ਪ੍ਰੋਗਰਾਮ ਸਹੀ ਤਰੀਕੇ ਨਾਲ ਠੀਕ ਖਤਮ ਨਹੀਂ ਹੋ ਜਾਂਦਾ ਇਹ ਡੋਮੀਨੇਸ਼ਨ ਐਕਸਰਸਾਈਜ਼ ਕੰਟੀਨਿਊ ਰਹਿਣ। ਸਾਡੇ ਤਕਰੀਬਨ ਆਈ ਥਿੰਕ 11 ਇੰਟਰਸਟੇਟ ਨਾਕੇ ਹੈਗੇ ਆ, ਇਸ ਤੋਂ ਇਲਾਵਾ ਸਿਟੀ ਸੀਲਿੰਗ ਪੁਆਇੰਟਸ ਹੈ ਔਰ ਇਹ ਰੈਗੂਲਰ ਹੈੱਡਕੁਆਰਟਰਸ ਤੋਂ ਵੀ ਰੋਜ਼ ਪ੍ਰੋਗਰਾਮ ਨਿਕਲਦੇ ਆ ਏਰੀਆ ਡੋਮੀਨੇਸ਼ਨ ਦੇ ਅਤੇ ਉਸਦਾ ਅਸੀਂ ਖਾਸ ਪ੍ਰਬੰਧ ਕੀਤਾ ਹੋਇਆ। ਇੱਕ ਸਰ ਨਸ਼ੇ ਖਿਲਾਫ਼ ਬੜੀ ਅੱਛੀ ਮੁਹਿੰਮ ਚੱਲ ਰਹੀ ਹੈ ਜ਼ਿਲ੍ਹਾ ਪੁਲਿਸ, ਬਹੁਤ ਮਤਲਬ ਕੀਤਾ, ਹੁਣ ਤੁਸੀਂ ਨਵਾਂ ਚਾਰਜ ਸੰਭਾਲਿਆ ਸਰ ਜਲੰਧਰ ਰੇਂਜ ਦਾ, ਤੁਹਾਡੇ ਸਰ ਕੀ ਮਤਲਬ? ਐਕਚੁਲੀ ਮੇਰੇ ਹਿਸਾਬ ਨਾਲ ਜਿਹੜਾ ਕ੍ਰਾਈਮ ਹੈ ਉਹ ਹੈਬਿਚੁਅਲ ਅਫੈਂਡਰ ਕ੍ਰਾਈਮ ਕਰਦਾ। ਅਸੀਂ ਲਿਸਟਾਂ ਤਿਆਰ ਕੀਤੀਆਂ ਪਿਛਲੇ 3 ਮਹੀਨਿਆਂ ਦੇ ਵਿੱਚ, ਤਕਰੀਬਨ 690 ਦੇ ਕਰੀਬ ਜਿਹੜੇ ਮੁਲਜ਼ਮ ਹੈਗੇ ਆ ਹੈਬਿਚੁਅਲ ਅਫੈਂਡਰ ਉਹ ਬਾਹਰ ਆਏ ਹੈ ਪਿਛਲੇ 3 ਮਹੀਨਿਆਂ 'ਚ। ਰੇਂਜ ਦੇ ਅਗਰ ਰੇਂਜ ਦੀ ਗੱਲ ਕਰੀਏ ਹੁਸ਼ਿਆਰਪੁਰ ਦੇ 250 ਜਿਹੜੇ ਹੈਗੇ ਮੁਲਜ਼ਮ ਹੈਗੇ ਆ, ਇਹਨਾਂ 'ਤੇ ਸਾਨੂੰ ਸਰਵੇਲੈਂਸ ਰੱਖਣ ਦੀ ਲੋੜ ਹੈ ਕਿਉਂਕਿ ਬਾਰ ਬਾਰ 80% ਜਿਹੜਾ ਕ੍ਰਾਈਮ ਹੈ ਉਹ ਬੰਦੇ ਕਰਦੇ ਆ ਜਦੋਂ ਬੇਲ ਆਊਟ ਹੋ ਜਾਂਦੇ ਆ, ਬੇਲ ਤੋਂ ਬਾਹਰ ਆ ਜਾਂਦੇ ਆ, ਤਾਂ ਉਹਨਾਂ 'ਤੇ ਸਰਵੇਲੈਂਸ ਰੱਖੀ ਜਾਏਗੀ, ਉਹਨਾਂ ਨੂੰ ਥਾਣੇ ਬੁਲਾ ਕੇ ਚੈੱਕ ਕੀਤਾ ਜਾਏਗਾ, ਸਾਡੇ ਅਫਸਰ ਜਿਹੜੇ ਹੈਗੇ ਏਰੀਆ 'ਚ ਨਿਕਲ ਕੇ ਉਹਨਾਂ ਨੂੰ ਚੈੱਕ ਕਰਨਗੇ ਔਰ ਜੇ ਕੋਈ ਬੰਦਾ ਦੁਬਾਰਾ ਤੋਂ ਕ੍ਰਾਈਮ ਕਰਦਾ ਤਾਂ ਉਹਦੇ ਖਿਲਾਫ਼ ਸਖ਼ਤ ਐਕਸ਼ਨ ਲਿੱਤਾ ਜਾਏਗਾ।